ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਮੇਂ ਸਮੇਂ ਸਿਰ ਜਿਹੜੀਆਂ ਨਵੀਂ ਟੈਕਨੀਕ ਨਾਲ ਖੇਤੀ ਕਰਨ ਦੇ ਢੰਗ ਦੱਸੇ ਜਾਂਦੇ ਨੇ। ਨਵੀਂ ਟੈਕਨੀਕ ਨਾਲ ਜਿਵੇਂ ਹੁਣ ਇੱਕ ਅਸੀਂ ਅੱਜ ਦੇਖਾਂ ਬਿਨਾਂ ਮਿੱਟੀ ਤੋਂ ਖੇਤੀ ਕਿਵੇਂ ਕਰ ਸਕਦੇ ਹੋ, ਜਿਵੇਂ ਕਿਚਨ ਗਾਰਡਨਿੰਗ। ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਵੀ ਇੱਥੇ ਇਹ ਸ਼ਿਮਲਾ ਮਿਰਚ ਲੱਗੀ ਹੋਈ ਆ, ਬਤਾਊਂ ਲੱਗੇ ਹੋਏ ਨੇ, ਕਈ ਹੋਰ ਜਿਹੜੀਆਂ ਸਬਜ਼ੀਆਂ ਲੱਗੀਆਂ ਹੋਈਆਂ ਬਿਨਾਂ ਮਿੱਟੀ ਤੋਂ, ਜਿਹੜਾ ਹੈਗਾ ਹਵਾ ਦੇ ਵਿੱਚ ਜਿਹੜੀਆਂ ਲੱਗੀਆਂ ਹੋਈਆਂ ਨੇ। ਇਹ ਵੀ ਇੱਕ ਨਵੀਂ ਟੈਕਨੀਕ ਆ। ਸਾਡੇ ਨਾਲ ਮਾਹਰੀ ਡਾਕਟਰ ਕੇਜੀ ਸਿੰਘ ਨੇ, ਅਸੀਂ ਗੱਲ ਕਰਾਂਗੇ ਉਹਨਾਂ ਦੇ ਨਾਲ ਅੱਜ ਕਿਸ ਤਰ੍ਹਾਂ ਨਾਲ ਇਹ ਕੀ ਟੈਕਨੀਕ ਆ, ਕਿਸ ਤਰ੍ਹਾਂ ਨਾਲ ਲੋਕ ਆਪਣੇ ਘਰਾਂ ਦੇ ਵਿੱਚ ਬਿਨਾਂ ਜਿਹੜਾ ਹੈਗਾ ਕੈਮੀਕਲਸ ਤੋਂ ਸਬਜ਼ੀਆਂ ਉਗਾ ਸਕਦੇ, ਬਿਨਾਂ ਮਿੱਟੀ ਤੋਂ ਸਬਜ਼ੀਆਂ ਕਿਵੇਂ ਉਗਾਈਆਂ ਜਾ ਸਕਦੀਆਂ। ਡਾਕਟਰ ਸਾਹਿਬ ਕੀ ਕਹਿਣਾ? ਇਹ ਅਸੀਂ ਇੱਕ ਮਾਡਲ ਤਿਆਰ ਕੀਤਾ ਜਿਹੜਾ ਕਿ ਬਿਨਾਂ ਮਿੱਟੀ ਤੋਂ ਅਸੀਂ ਆਪਣੇ ਘਰਾਂ ਦੀਆਂ ਛੱਤਾਂ 'ਤੇ ਜਾਂ ਘਰ ਦੇ ਅੱਗੇ ਪਿੱਛੇ ਜਿੱਥੇ ਵੀ ਜਗ੍ਹਾ ਹੋਏ ਉੱਥੇ ਅਸੀਂ ਸਬਜ਼ੀਆਂ ਉਗਾ ਸਕਦੇ ਹਾਂ। ਇਹ ਜਿਹੜੀਆਂ ਸਬਜ਼ੀਆਂ ਜਿਹੜੀਆਂ ਨਾ, ਇਹਦੇ 'ਚ ਅਸੀਂ ਇਨਸੈਕਟੀਸਾਈਡ ਪੈਸਟੀਸਾਈਡ ਦਾ ਸਪਰੇਅ ਨਹੀਂ ਕਰਦੇ, ਇਹਨੂੰ ਕਹਿੰਦੇ ਆਪਾਂ ਇਨਸੈਕਟੀਸਾਈਡ ਫ੍ਰੀ ਵੈਜੀਟੇਬਲਸ, ਸੇਫ ਟੂ ਈਟ ਵੈਜੀਟੇਬਲਸ ਆਪਾਂ ਪ੍ਰੋਡਿਊਸ ਕਰਦੇ ਹਾਂ। ਇਹਦੇ ਇਹ ਸੋਇਲਲੈਸ ਮੀਡੀਆ, ਕੋਕੋਪੀਟ ਵਾਲਾ ਮੀਡੀਆ ਹੁੰਦਾ, ਇਸ ਮੀਡੀਆ 'ਚ ਅਸੀਂ ਜਿਹੜੀਆਂ ਨਾ ਤੁਸੀਂ ਦੇਖ ਸਕਦੇ ਹੋ ਵੀ ਜਿਹੜੀਆਂ ਵੀ ਕਰੋਪਸ, ਸਾਰੀਆਂ ਕਰੋਪਸ ਗਰਮੀਆਂ ਦੀਆਂ ਸਬਜ਼ੀਆਂ ਹੋਣ, ਸਰਦੀਆਂ ਦੀਆਂ ਹੋਣ, ਸੀਜ਼ਨਲ ਸਬਜ਼ੀਆਂ ਜਿਹੜੀਆਂ ਅਸੀਂ ਇਹਦੇ 'ਚ ਪ੍ਰੋਡਿਊਸ ਕਰ ਸਕਦੇ ਹਾਂ। ਹਾਂ, ਅੱਜ ਦੇਖੋ ਵੀ ਇਹ ਪੂਰਾ ਇੱਕ ਕਿਲਾ 4 ਮੀਟਰ ਦਾ ਬਾਈ 3 ਮੀਟਰ, 12 ਮੀਟਰ ਸਕੇਲ, ਜੇ ਮੈਂ ਗਜ 16 ਕੁ ਗਜ ਜਗ੍ਹਾ ਲੈਂਦਾ ਹੈ। 16 ਗਜ 'ਚ ਕੀ ਆ ਕਿ ਵੀ ਇਹ ਅਸੀਂ ਇੱਕ ਪਲੇਟਫਾਰਮ ਬਣਾ ਤਾ, ਇਹਦੇ 'ਤੇ ਅਸੀਂ ਬੈਡ ਸਲੈਬਸ ਰੱਖਤੀਆਂ। ਇਹ ਸਲੈਬ ਰੱਖਣ ਨਾਲ ਨਾਲ ਇਹਨੂੰ ਡ੍ਰਿਪ ਇਰੀਗੇਸ਼ਨ ਸਿਸਟਮ ਨਾਲ ਅਸੀਂ ਇਹਦੀ ਜਿਹੜੀ ਹੈ ਨਿਊਟ੍ਰੀਸ਼ਨ ਦਿੰਦੇ ਹਾਂ। ਨਿਊਟ੍ਰੀਸ਼ਨ ਜਿਹੜੀ ਜਿੰਨੀ ਕੁ ਪਲਾਂਟ ਨੂੰ ਨਿਊਟ੍ਰੀਸ਼ਨ ਚਾਹੀਦੀ ਹੁੰਦੀ ਹੈ ਉਹ ਪਲਾਂਟਸ ਲੈ ਲੈਂਦਾ। ਬਾਕੀ ਤੁਸੀਂ ਆਹ ਦੇਖੋ ਸਾਈਡ 'ਤੇ ਥੱਲੇ ਚੈਨਲ ਜਿਹਾ ਬਣਾਏ ਹੋਏ, ਇਹ ਚੈਨਲ ਰਾਹੀਂ ਥੱਲੇ ਬਾਹਰ ਨਿਕਲ ਜਾਂਦਾ। ਇਹ ਫਿਰ ਅਸੀਂ ਦੁਬਾਰਾ ਨਿਊਟ੍ਰੀਐਂਟ ਸਲੂਸ਼ਨ ਜਿਹੜਾ ਰੀਸਰਕੂਲੇਟ ਕਰਦੇ ਹਾਂ। ਰੀਸਰਕੂਲੇਟ ਕਰਨ ਨਾਲ ਕੀ ਹੈ, ਇੱਕ ਤਾਂ ਸਾਡੀ ਨਿਊਟ੍ਰੀਐਂਟਸ ਦੀ ਬੱਚਤ ਆ, ਵਾਟਰ ਦੀ ਸੇਵਿੰਗ ਆ, ਦੂਜਾ ਤੀਜਾ ਫਾਇਦਾ ਇਹਦੇ 'ਚ ਇਹ ਆ ਕਿ ਵੀ ਕੋਈ ਵੀ ਤੁਸੀਂ ਦੇਖੋ ਵੀ ਥੱਲੇ ਸਲਾਬ ਨਹੀਂ ਆਉਂਦੀ, ਇੱਕ ਡਰੋਪ ਨਹੀਂ ਪਾਣੀ ਦਾ ਥੱਲੇ ਗਿਰਦਾ। ਅਤੇ ਜੇ ਆਪਾਂ ਇਹਦਾ ਵੇਟ ਦੇਖੀਏ, ਮੈਂ ਛੱਤ 'ਤੇ ਬਣਾਉਣਾ ਹੈ ਤਾਂ ਇਹਦਾ ਵੇਟ ਵੀ ਜਿਹੜਾ ਬਹੁਤ ਘੱਟ ਆ ਵੇਟ, ਕਿ ਜਿਹਦਾ ਕਿ ਆਪਾਂ ਆਮ ਬੰਦੇ ਜਦੋਂ 4-5 ਬੰਦੇ ਛੱਤ 'ਤੇ ਖੜ੍ਹੇ ਹੋਣ, ਉਹਨਾਂ ਕੋਲ ਭਾਰ ਨਹੀਂ ਹੈਗਾ ਇਹਦਾ। ਹਾਂ, ਇਹ ਨਾ ਅਸੀਂ ਇਹ ਹੁਣ 6 ਮਹੀਨੇ ਹੋਏ ਜਿਹਨੂੰ ਡਿਵੈਲਪ ਕੀਤੀ ਨੂੰ, ਬਹੁਤ ਜ਼ਿਆਦਾ ਇਨਕੁਆਇਰੀਜ਼ ਆਈਆਂ। ਈਵਨ ਕਿ ਅਸੀਂ 5 ਫੈਬਰੀਕੇਟਰਸ ਨੂੰ ਵੀ ਦੇ ਚੁੱਕੇ ਹਾਂ ਜਿਹੜੇ ਕਿ ਬਾਹਰ ਬਣਾ ਕੇ ਵੇਚਦੇ ਆ। ਅਤੇ ਹੁਣ ਅੱਜ ਸੀਜ਼ਨ ਸ਼ੁਰੂ ਹੋਣਾ, ਹੁਣ ਤੁਸੀਂ ਦੇਖੋ ਵੀ ਬਹੁਤ ਜ਼ਿਆਦਾ ਲੋਕ ਡਿਮਾਂਡ ਜਿਹੜੀਆਂ ਹੈਗੀ ਆ, ਅਤੇ ਲੋਕ ਜਿਹੜੇ ਬਹੁਤ ਜ਼ਿਆਦਾ ਲਾਣਗੇ। ਅਜੇ ਤੱਕ ਤਾਂ 5-7 ਯੂਨਿਟਸ ਲੱਗੇ, ਪਰ ਇਹ ਆ ਕਿ ਵੀ ਹੁਣ ਬਹੁਤ ਲੱਗਣਗੇ। ਹਾਂਜੀ, ਆਹ ਦੇਖੋ ਬੈਂਗਣ ਲੱਗੇ ਹੋਏ, ਬੈਂਗਣਾਂ ਦੇ ਤੁਸੀਂ ਦੇਖੋ ਵੀ ਆਪਾਂ ਬੈਂਗਣ ਕਿਉਂ ਨਹੀਂ ਖਾਂਦੇ, ਕਿ ਵੀ ਬੈਂਗਣਾਂ 'ਤੇ ਮੈਕਸੀਮਮ ਸਪਰੇਅ ਹੁੰਦਾ। ਅਤੇ ਆਹ ਦੇਖੋ ਵੀ ਇੱਥੇ ਬੈਂਗਣ ਜਿਹੜੇ ਅਸੀਂ ਬਿਨਾਂ ਤੁਸੀਂ ਸਪਰੇਅ ਦੇ, ਤੁਸੀਂ ਦੇਖੋ ਕਿੱਦਾਂ ਬੈਂਗਣ ਪ੍ਰੋਡਿਊਸ ਕੀਤੇ ਹੋਏ ਆ। ਆਹ ਦੇਖੋ ਤੁਸੀਂ ਇੱਧਰ ਆਪਣੇ ਪੁਦੀਨਾ ਲੱਗਿਆ ਹੋਇਆ, ਵੀ ਘਰ 'ਚ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਤੁਹਾਡੀ ਹੈਗੀ ਆ, ਤੁਸੀਂ ਸ਼ਿਮਲਾ ਮਿਰਚ ਗਰੋ ਕਰ ਲਓ, ਤੁਸੀਂ ਆਹ ਸਾਵੀ ਤੋਂ ਦੀ ਲਾਈ ਹੋਈ ਆ, ਅਸੀਂ ਮਿਰਚਾਂ ਲਾਈਆਂ ਹੋਈਆਂ, ਕਿਆ ਕੱਦੂ ਲਾਇਆ ਹੋਇਆ, ਜਿਹੜੀ ਮਰਜ਼ੀ ਜਿਹੜੀ ਤੁਹਾਡੀ ਸੀਜ਼ਨਲ ਵੈਜੀਟੇਬਲ ਸਨ, ਕੋਈ ਵੀ ਵੈਜੀਟੇਬਲ ਤੁਸੀਂ ਆਪਾਂ ਗਰੋ ਕਰ ਸਕਦੇ। ਇਹ ਸਾਰਾ ਸਿਸਟਮ ਜਿਹੜਾ ਹੈਗਾ ਨਾ, ਛੋਟੇ ਲੈਵਲ 'ਤੇ ਕਰਨਾ ਹੋਵੇ ਜਾਂ ਘਰੇ ਹੀ ਕੋਈ ਆਪਾਂ ਤਿਆਰ ਕਰਨਾ ਚਾਹੇ, ਉਹਦੇ ਲਈ ਕੀ ਸਿਸਟਮ ਆ, ਕਿੰਨਾ ਕੁ ਖਰਚਾ ਆ ਜਾਂਦਾ, ਜਿਵੇਂ ਵੀ ਥੋੜ੍ਹਾ ਲਾਉਣਾ ਚਾਹੁੰਦਾ ਹੋਵੇ ਉਹਦੇ ਲਈ? ਆ ਜਿਹੜਾ ਆਹ ਮਾਡਲ ਤੁਸੀਂ ਦੇਖ ਰਹੇ ਨਾ, 5 ਰੋਜ਼ ਦਾ ਮਾਡਲ ਅਸੀਂ ਕਹਿੰਦੇ ਨੇ, 5 ਰੋਜ਼ ਹੈਗੀਆਂ ਇਹ 5 ਰੋਜ਼ ਵਾਲਾ ਮਾਡਲ ਜਿਹੜਾ ਬਾਅਦ ਜਿਹੜੀਆਂ ਅਸੀਂ ਕੰਪਨੀਜ਼ ਨੂੰ ਦਿੱਤਾ ਹੋਇਆ ਬਣਾ ਕੇ ਵੇਚਣ ਲਈ, ਉਹ 35,000 ਰੁਪਏ ਦਾ ਸਿਸਟਮ ਹੈਗਾ। 35,000 ਰੁਪਏ 'ਚ ਤੁਹਾਡੇ ਘਰ ਆ ਕੇ ਕੰਪਨੀਆਂ ਜਿਹੜੀਆਂ ਲਾ ਜਾਂਦੀਆਂ। ਜੇ ਆਪਣੇ ਤੌਰ 'ਤੇ ਕੋਈ ਤਿਆਰ ਕਰਨਾ ਚਾਹੇ ਉਹ ਵੀ ਕਰ ਸਕਦਾ, ਸੌਖਾ ਹੈਗਾ ਤਿਆਰ ਕਰਨਾ? ਨਹੀਂ, ਤਿਆਰ ਕਰਨਾ ਤਾਂ ਸੌਖਾ ਹੈਗਾ, ਕਿਉਂਕਿ ਇਹਦੇ 'ਚ ਜਿਹੜੀ ਨਿਊਟ੍ਰੀਸ਼ਨ ਰਿਕੁਆਇਰਮੈਂਟ ਆ ਨਾ, ਉਹ ਅਸੀਂ ਸਪੈਸੀਫਿਕਲੀ ਰੱਖੀ ਹੋਈ ਹੈ, ਉਹ ਅਸੀਂ ਆਪ ਬਣਾਈ ਹੋਈ ਹੈ, ਉਹ ਅਸੀਂ ਦੱਸ ਦਿੰਦੇ ਹਾਂ। ਜੋ ਜਿਹੜਾ ਬੰਦਾ ਇਸ ਯੂਨਿਟ ਨੂੰ ਖਰੀਦੇਗਾ ਕਿਸੇ ਕੰਪਨੀਜ਼ ਕੋਲੋਂ, ਜਿਹਨਾਂ ਨੂੰ ਫੈਬਰੀਕੇਟਰ ਨੂੰ ਜਿਹਨਾਂ ਨੂੰ ਅਸੀਂ ਦਿੱਤਾ ਹੋਇਆ, ਉਹ ਉਹਨੂੰ ਨਿਊਟ੍ਰੀਸ਼ਨ ਜਿਹੜੀ ਆ ਉਹੀ ਦੱਸਣਗੇ,
ਜਾਂ ਅਸੀਂ ਦੱਸਦੇ ਹਾਂ ਨਿਊਟ੍ਰੀਸ਼ਨ ਡੋਸ, ਨਿਊਟ੍ਰੀਸ਼ਨ ਜਿਹੜੀ ਆ ਉਹ ਅਸੀਂ ਆਪਣੇ ਹਿਸਾਬ ਨਾਲ ਦਿੰਦੇ ਹਾਂ। ਡਾਕਟਰ ਸਾਹਿਬ, ਵਿਦਆਊਟ ਪੈਸਟੀਸਾਈਡ ਹੋ ਗਏ, ਜਿਵੇਂ ਪੈਸਟੀਸਾਈਡ ਦਾ ਬਹੁਤ ਲੋਕਾਂ ਦੇ ਵਿੱਚ ਅੱਜ ਕੱਲ੍ਹ ਹੂ ਹੈਗਾ, ਪੈਸਟੀਸਾਈਡ ਵਾਲੀਆਂ ਦਵਾਈਆਂ ਮਿਲਦੀਆਂ, ਬਿਲਕੁਲ ਕੋਈ ਪੈਸਟੀਸਾਈਡ ਨਹੀਂ, ਇਨਸੈਕਟੀਸਾਈਡ ਪੈਸਟੀਸਾਈਡ ਫ੍ਰੀ ਵੈਜੀਟੇਬਲਸ ਅਸੀਂ ਗਰੋ ਕਰਦੇ ਹਾਂ ਜੀ। ਡਾਕਟਰ ਸਾਹਿਬ, ਜੇ ਇਹਨੂੰ ਕਮਰਸ਼ੀਅਲ ਲੈਵਲ 'ਤੇ ਕਰਨਾ ਹੋਵੇ ਵੱਡੇ ਪੱਧਰ 'ਤੇ, ਉਹਦੇ ਲਈ ਵੀ ਜਿਹੜਾ ਕਿਸਾਨ ਕਰ ਸਕਦੇ ਨੇ, ਕਿਸਾਨਾਂ ਨੂੰ ਕੀ ਕਰਨਾ? ਨਹੀਂ, ਕਿਸਾਨਾਂ ਲਈ ਜੇ, ਕਿਉਂਕਿ ਇਹ ਤਾਂ ਹੈਗਾ ਜੇ ਸਾਡੇ ਮਨ 'ਚ ਜਿਹੜਾ ਕੰਸੈਪਟ ਸੀਗਾ ਕਿ ਵੀ ਸ਼ਹਿਰੀ ਲੋਕ ਜਿਹੜੇ ਨਾ, ਉਹਨਾਂ ਦੇ ਕਾਫੀ ਰੁਝਾਨ ਆ ਕਿ ਵੀ ਅਸੀਂ ਵੈਜੀਟੇਬਲ ਜਿਹੜੀਆਂ ਨਾ ਫਰੈਸ਼ ਵੈਜੀਟੇਬਲ ਪ੍ਰੋਡਿਊਸ ਕਰਨਾ ਚਾਹੁੰਦੇ, ਅਸੀਂ ਉਹਨਾਂ ਲਈ ਮਾਡਲ ਬਣਾਇਆ ਸੀ। ਅਤੇ ਇਹ ਤਾਂ ਪਿੰਡਾਂ ਦੇ ਵਿੱਚ ਘਰ ਦੇ ਅੱਗੇ ਪਿੱਛੇ ਜਿੱਥੇ ਜਗ੍ਹਾ ਹੋਏ ਉੱਥੇ ਲੱਸ, ਪਰ ਜੇ ਫਾਰਮਰਸ ਨੇ ਅਡੋਪਟ ਕਰਨਾ ਹੋਏ ਇਹੀ ਮਾਡਲ, ਫਿਰ ਸਾਡੇ ਕੋਲ ਜਿਹੜੇ ਆ ਇਹ ਮਾਡਲ ਆ ਗ੍ਰੀਨ ਹਾਊਸ 'ਚ ਅਸੀਂ ਲਾਉਂਦੇ ਹਾਂ, ਗ੍ਰੀਨ ਹਾਊਸ 'ਚ ਫਿਰ ਇਹੀ ਜਿਹੜਾ ਤੁਸੀਂ ਉੱਥੇ, ਕਿਉਂਕਿ ਕਮਰਸ਼ੀਅਲ ਲੈਵਲ 'ਤੇ ਤਾਂ ਫਿਰ ਛੋਟੀ ਛੋਟੀਆਂ ਕਰੋਪਸ ਨਹੀਂ ਲੱਗਣੀਆਂ, ਫਿਰ ਤਾਂ ਇਹ ਵੀ ਗ੍ਰੀਨ ਹਾਊਸ 'ਚ ਇਕੱਲੀ ਤੁਸੀਂ ਟਮਾਟਰ ਲਾ ਲਓ, ਇਕੱਲੇ ਸ਼ਿਮਲਾ ਮਿਰਚ ਲਾ ਲਓ, ਤਾਂ ਕਿ ਆਪਾਂ ਜਿਹੜੀਆਂ ਮਾਰਕੀਟ 'ਚ ਜਿਹੜੀਆਂ ਵੇਚ ਸਕੀਏ, ਉਹ ਸਾਰੀਆਂ ਜਿਹੜੀਆਂ ਨਾ ਉਹ ਕਮਰਸ਼ੀਅਲ ਲੈਵਲ 'ਤੇ ਫਿਰ ਅਸੀਂ ਗ੍ਰੀਨ ਹਾਊਸ 'ਚ ਚੱਲਦੇ। ਜਿਵੇਂ ਸੀਜ਼ਨ ਦੇ ਹਿਸਾਬ ਨਾਲ ਡਾਕਟਰ ਸਾਹਿਬ ਕੋਈ ਵੀ ਸਬਜ਼ੀ ਉਗਾ ਸਕਦੇ ਹਾਂ ਇਹਦੇ ਵਿੱਚ? ਹਾਂ ਹਾਂ, ਸੀਜ਼ਨ ਦੇ ਹਿਸਾਬ ਨਾਲ, ਜਦੋਂ ਤੁਸੀਂ ਦੇਖੋ ਵੀ ਸਰਦੀਆਂ 'ਚ ਅਸੀਂ ਜਿਹੜੀਆਂ ਇੱਥੇ ਸਬਜ਼ੀਆਂ ਲਾਈਆਂ ਸੀ, ਸਰਦੀਆਂ 'ਚ ਅਸੀਂ ਇੱਥੇ ਸਬਜ਼ੀਆਂ ਲਾਈਆਂ ਸੀ ਸਾਰੀਆਂ, ਤੁਸੀਂ ਦੇਖੋ ਵੀ ਪਾਲਕ, ਧਨੀਆ, ਮੇਥੀ, ਫਿਰ ਤੁਸੀਂ ਬਰੋਕਲੀ, ਸ਼ਿਮਲਾ ਮਿਰਚ, ਟਮਾਟਰ, ਮਟਰ, 10 ਸਬਜ਼ੀਆਂ ਅਸੀਂ ਲਾਈਆਂ ਸੀ, ਰੈੱਡ ਕੈਬੇਜ, ਲੈਟਸ, ਸਾਰੀਆਂ ਸਬਜ਼ੀਆਂ ਜਿਹੜੀਆਂ ਕਿ ਮਾਰਕੀਟ 'ਚ ਅਵੇਲੇਬਲ ਸੀ, ਜਿਵੇਂ ਕਿ ਐਗਜ਼ੋਟਿਕ ਵੈਜੀਟੇਬਲ ਜਿਹਨੂੰ ਆਪਾਂ ਕਹਿੰਦੇ ਹਾਂ ਪਾਰਸਲੇ, ਕੇਲ, ਉਹ ਵੀ ਇਹਦੇ 'ਚ ਅਸੀਂ ਗਰੋ ਕਰ ਸਕਦੇ ਹਾਂ। ਕਿਸ ਤਰ੍ਹਾਂ ਨਿਊਟ੍ਰੀਸ਼ਨ ਨੇ, ਕਿਸ ਤਰ੍ਹਾਂ ਟੈਂਕਸ ਲੱਗੇ ਹੋਏ ਸਾਰਾ ਉਹਦਾ ਮੇਨ ਟੈਂਕੀ ਦੇ ਵਿੱਚ ਅਸੀਂ ਨਿਊਟ੍ਰੀਐਂਟਸ ਪਾ ਦਿੰਦੇ ਹਾਂ 500 ਲੀਟਰ ਵਾਲੀ ਟੈਂਕੀ 'ਚ, ਉਹ 500 ਲੀਟਰ ਦੇ ਟੈਂਕੀ ਦੇ ਜਿਹੜੇ ਨਿਊਟ੍ਰੀਐਂਟਸ ਪਾਉਂਦੇ ਤਕਰੀਬਨ ਹਫ਼ਤਾ ਤੋਂ 10 ਦਿਨ ਡਿਪੈਂਡਿੰਗ ਅਪੋਨ ਦਾ ਸੀਜ਼ਨ, ਗਰਮੀਆਂ ਸਰਦੀਆਂ, ਵੀ ਹਫ਼ਤਾ ਕੁ ਮਿਨੀਮਮ ਨਿਕਲ ਜਾਂਦਾ ਉਹਦੇ ਨਾਲ ਜਿਹੜੇ ਆਪਾਂ, ਉਹ ਅਸੀਂ ਜਿਹੜੇ ਨਿਊਟ੍ਰੀਐਂਟਸ ਪਾਉਂਦੇ ਤਕਰੀਬਨ 50-55 ਰੁਪਏ ਦੇ ਪੈਂਦੇ ਉਹਦੇ 'ਚ 500 ਲੀਟਰ ਵਾਲੇ ਟੈਂਕੀ 'ਚ, ਉਹ 50 ਉਹਦੇ 'ਚ ਅਸੀਂ ਅੱਧੇ ਹਸਪਾਓ ਦੀ ਮੋਟਰ ਲਾਈ ਹੋਈ ਆ, ਨਾਲ ਉਹਦੇ ਟਾਈਮਰ ਲੱਗਿਆ ਹੋਇਆ, ਟਾਈਮਰ ਨਾਲ ਇਹ ਹੈ ਕਿ ਵੀ ਜੇ ਮੈਂ ਹਫ਼ਤਾ ਕੁ ਇੱਧਰ ਉੱਧਰ ਜਾਂਦਾ ਵੀ ਮੇਰਾ ਨਿਊਟ੍ਰੀਸ਼ਨ ਗਾਰਡਨ ਜਿਹੜਾ ਉਹਨੂੰ ਨਿਊਟ੍ਰੀਸ਼ਨ ਹੁੰਦੀ ਰਹਿੰਦੀ, ਕੋਈ ਇਹ ਨਹੀਂ ਕੋਈ ਬੰਦਾ ਇੱਥੇ ਕੋਲ ਖੜੂਗਾ, ਟਾਈਮਰ ਹੈਗਾ, ਟਾਈਮਰ ਨੇ ਮੋਟਰ ਨੂੰ ਆਪਣੇ ਆਪ ਔਨ ਕਰਨਾ, ਆਪਣੇ ਆਪ ਹੀ ਔਫ ਕਰ ਦਿੰਦਾ, ਮੈਂ ਉਹਨੂੰ ਉੱਥੇ ਟਾਈਮਰ ਆਪਾਂ ਫੀਡ ਕਰ ਦਿੰਦੇ ਵੀ ਦਿਨ 'ਚ 2 ਵਾਰੀ ਚੱਲੇ ਜਾਂ 3 ਵਾਰੀ ਚੱਲੇ, ਆਪਣੇ ਆਪ ਹੀ ਮੋਟਰ ਨੂੰ ਚਲਾ ਦਿੰਦਾ, ਆਪਣੇ ਆਪ ਹੀ ਮੋਟਰ ਬੰਦ ਕਰ ਦਿੰਦੇ, ਉਹ ਸਾਰਾ ਡ੍ਰਿਪ ਇਰੀਗੇਸ਼ਨ ਸਿਸਟਮ ਨਾਲ ਜਿਹੜਾ ਸਲੈਬਾਂ ਨੇ ਉਹਦੇ ਚੱਲ ਜਾਂਦਾ ਪਾਣੀ, ਸਲੈਬਾਂ 'ਚ ਜਿੰਨਾ ਪਾਣੀ ਪਲਾਂਟਸ ਨੇ ਜੋ ਲੈਣਾ ਹੁੰਦਾ ਨਿਊਟ੍ਰੀਐਂਟ ਸੋਸ਼ਨ, ਜਿਹੜਾ ਬਾਕੀ ਦਾ ਬਚਦਾ ਉਹ ਜਿਹੜੇ ਅਸੀਂ ਸਾਈਡ 'ਤੇ ਚੈਨਲ ਬਣਾਏ, ਚੈਨਲ 'ਚ ਫਿਰ ਇੱਕ ਟੈਂਕ ਹੋ ਰੱਖਿਆ, ਉਹਦੇ 'ਚ ਇਕੱਠਾ ਕਰਕੇ ਉਸ ਟੈਂਕ 'ਚੋਂ ਫਿਰ ਅਸੀਂ ਇਹਦੀ ਸਰਕੂਲੇਟ ਕਰਦੇ ਰਹਿੰਦੇ ਹਾਂ ਨਿਊਟ੍ਰੀਐਂਟ ਸੋਲੂਸ਼ਨ। ਬਿਲਕੁਲ, ਜਿਹੜਾ ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਹੈਗਾ ਕਿਸ ਤਰ੍ਹਾਂ ਨਾਲ ਜਿਹੜਾ ਹੈਗਾ ਜਿਹੜਾ ਹਾਈਡਰੋਪੋਨਿਕ ਟੈਕਨੀਕਸ ਦੇ ਵਿੱਚ ਇਹ ਸਬਜ਼ੀਆਂ ਉਗਾਈਆਂ ਜਾ ਸਕਦੀਆਂ ਬਿਨਾਂ ਮਿੱਟੀ ਤੋਂ, ਬਿਨਾਂ ਮਿੱਟੀ ਤੋਂ ਤੁਸੀਂ ਦੇਖ ਸਕਦੇ ਹੋ, ਦੇਖੋ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਦੇਖੋ ਕਿਸ ਤਰ੍ਹਾਂ ਨਾਲ ਇਹ ਜਿਹੜੇ ਬੈਗਸ ਨੇ, ਬੈਗਸ ਦੇ ਵਿੱਚ ਜਿਹੜਾ ਹੈਗਾ ਸਿਰਫ ਕੋਕੋਨਟ ਪੀਡ ਹੈਗਾ ਜਿਹੜਾ ਲੱਗਿਆ ਹੋਇਆ, ਆ ਸ਼ਿਮਲਾ ਮਿਰਚ ਦੇਖੋ ਲੱਗੀ ਹੋਈ ਆ, ਬਿਲਕੁਲ ਜਿਹੜਾ ਪੈਸਟੀਸਾਈਡ ਅਤੇ ਇਨਸੈਕਟੀਸਾਈਡ ਫ੍ਰੀ ਨੇ, ਇਹ ਜਿਹੜਾ ਹੈਗਾ ਸਿਹਤ ਲਈ ਕੋਈ ਹਾਨੀਕਾਰਕ ਨਹੀਂ, ਪਾਲਕ ਲੱਗੀ ਹੋਈ ਹੈਗੀ ਆ, ਹਰੀ ਮਿਰਚਾਂ ਤੁਸੀਂ ਦੇਖ ਸਕਦੇ ਹੋ, ਕਈ ਲੋਕ ਜਿਹੜੇ ਆਪਣੀ ਛੱਤਾਂ ਦੇ ਉੱਤੇ ਇਹ ਪ੍ਰੋਜੈਕਟ ਜਿਹੜਾ ਲਗਾ ਸਕਦੇ ਨੇ ਜਾਂ ਜਿਹਦੇ ਕੋਲ ਖਾਲੀ ਜਗ੍ਹਾ ਉੱਥੇ ਲਗਾ ਸਕਦੇ ਨੇ, ਇਹ ਜਾਣੀ ਕਿ ਟੈਕਨੀਕ ਜਿਹੜਾ ਹੈਗਾ ਕਿਤੇ ਕੁਦਰਤ ਦੇ ਰੰਗ, ਕਿਤੇ ਨਾ ਕਿਤੇ ਇਹ PAU ਦੇ ਵੀ ਰੰਗ ਨੇ, ਜਿਹੜਾ PAU ਦੇ ਮਹਾਰਾ ਨੇ ਇੱਕ ਟੈਕਨੀਕ ਬਣਾਈ ਆ, ਬਿਨਾਂ ਮਿੱਟੀ ਤੋਂ ਘਰ ਦੇ ਵਿੱਚ ਉਗਾਓ ਸਬਜ਼ੀਆਂ, ਕਿਤੇ ਮਿੱਟੀ ਹੀ ਮਿਲਦੀ ਨਹੀਂ ਜਾਂ ਮਿੱਟੀ ਦੇ ਵਿੱਚ ਦਿੱਕਤ ਆਉਂਦੀ ਹੈ, ਲੇਕਿਨ ਤੁਸੀਂ ਹੁਣ
ਸ਼ਹਿਰਾਂ ਦੇ ਵਿੱਚ ਲੋਕਾਂ ਦੇ ਕੋਲ ਜਗ੍ਹਾ ਨਹੀਂ ਹੈਗੀ ਛੱਤਾਂ ਦੇ ਉੱਤੇ, ਇਹ ਜਿਹੜਾ ਹੈਗਾ ਪ੍ਰੋਜੈਕਟ ਲਗਾ ਸਕਦੇ ਨੇ, ਛੋਟਾ ਵੀ ਲਗਾ ਸਕਦੇ ਨੇ, ਵੱਡਾ ਵੀ ਲਗਾ ਸਕਦੇ ਨੇ, ਜਿਹੜਾ ਆਪਣੇ ਘਰ ਦੀ ਸਬਜ਼ੀ ਵਧੀਆ ਜਿਹੜੀ ਹੈਗੀ ਆ, ਜਿਹੜੇ ਕੈਮੀਕਲਸ ਤੋਂ ਫ੍ਰੀ ਸਬਜ਼ੀ ਲੈ ਸਕਦੇ। ਸੋ ਲਗਾਤਾਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਨਵੀਂ ਟੈਕਨੀਕ ਜਿਹੜੀ ਆ ਤਿਆਰ ਕੀਤੀ ਜਾ ਰਹੀ ਆ, ਕਿਸਾਨਾਂ ਤੋਂ ਇਲਾਵਾ ਆਮ ਲੋਕਾਂ ਲਈ ਵੀ, ਕਿਚਨ ਗਾਰਡਨ ਲਈ ਵੀ ਵਧੀਆ ਤਕਨੀਕ ਆ। ਅਸੀਂ ਤੁਹਾਨੂੰ ਫਿਰ ਦੁਬਾਰਾ ਤੋਂ ਨਵੀਂ ਜਿਹੜੀ ਹੈਗੀ ਇੱਕ ਟੈਕਨੀਕ ਨਾਲ ਲੈ ਕੇ ਮਿਲਾਂਗੇ ਇਹ ਡੇਲੀ ਪੋਸਟ ਪੰਜਾਬੀ 'ਤੇ। ਇਹ ਲਗਾਤਾਰ ਤੁਹਾਨੂੰ ਨਵੀਆਂ ਟੈਕਨੀਕਾਂ ਅਸੀਂ PAU ਦੇ ਵਿੱਚ ਜਿਹੜੀਆਂ ਖੋਜ ਕੀਤੀਆਂ ਜਾਂ ਉਹ ਦਿਖਾਵਾਂਗੇ। ਲੁਧਿਆਣਾ ਤੋਂ ਕੈਮਰਾ ਪਰਸਨ ਰੋਹਿਤ ਦੇ ਨਾਲ ਤਰਸੇਮ ਪਾ। ਸਤਿ ਸ਼੍ਰੀ ਅਕਾਲ। ਜੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ੇ 'ਤੇ ਜਾਣਾ ਚਾਹੁੰਦੇ ਹੋ ਤਾਂ January 2020 ਦੇ ਦਾਖਲੇ ਖੁੱਲ੍ਹ ਚੁੱਕੇ ਹਨ। SDS non-SDS ਯੂਨੀਵਰਸਿਟੀ ਪ੍ਰਣਾਲੀ ਦੇ ਅੰਦਰ ਤੁਸੀਂ ਜਨਵਰੀ ਸੈਸ਼ਨ ਦੇ ਲਈ ਦਾਖਲਾ ਲੈ ਕੇ ਟਾਈਮ ਸਿਰ ਆਪਣਾ ਵੀਜ਼ਾ ਫਾਈਲ ਕਰ ਸਕਦੇ ਹੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਸਾਕਾਰ ਕਰ ਸਕਦੇ ਹੋ।